ਤੇ ਅਗਲੀ ਖਬਰ ਦੇ ਵੱਲ ਵਧੀਏ ਤੇ ਰੁਖ ਕਰੀਏ ਪੰਜਾਬ ਦੀ ਰਾਜਨੀਤੀ ਦੇ ਨਾਲ ਜੁੜੀ ਬਹੁਤ ਵੱਡੀ ਖਬਰ ਦੇ ਬਾਰੇ। ਸਾਬਕਾ ਉਪ ਮੁੱਖ ਮੰਤਰੀ ਓਪੀ ਸੋਨੀ ਨੂੰ ਵਿਜੀਲੈਂਸ ਨੇ ਕਹਿੰਦੇ ਗ੍ਰਿਫਤਾਰ ਕਰ ਲਿਆ, ਪਰ ਵਿਜੀਲੈਂਸ ਨੂੰ ਇੱਕ ਸਵਾਲ ਬੜਾ ਤੰਗ ਕਰੀ ਜਾਂਦਾ ਤੇ ਲੋਕਾਂ ਨੂੰ ਵੀ ਕਰੀ ਜਾਂਦਾ, ਜਦੋਂ ਦਾ ਉਹਨਾਂ ਨੇ ਬਿਊਰਾ ਦਿੱਤਾ ਤੇ ਇਹੀ ਸਵਾਲ ਪਿੱਛੇ ਉਹਨਾਂ ਨੇ ਪੁੱਛਗਛ ਪੜਤਾਲ ਕਰਨ ਦੇ ਲਈ ਸੱਦਿਆ ਸੀਗਾ ਵੀ ਆਮਦਨ ਤੋਂ ਵੱਧ 8 ਕਰੋੜ ਰੁਪਈਆ ਜਿਹੜਾ ਓਪੀ ਸੋਨੀ ਕੋਲੇ ਉਹ ਆਇਆ ਤਾਂ ਕਿੱਥੋਂ ਆਇਆ। ਬਿਲਕੁਲ ਪ੍ਰਵੀਨ ਜੀ, ਇਹ ਵੱਡਾ ਸਵਾਲ ਹੈ ਕਿ ਓਪੀ ਸੋਨੀ ਲੰਬੇ ਸਮੇਂ ਤੋਂ ਵਿਵਾਦਾਂ 'ਚ ਸੀ, ਖਾਸ ਕਰਕੇ ਜਦ ਤੋਂ ਆਮ ਆਦਮੀ ਪਾਰਟੀ ਸਰਕਾਰੀ ਹੈ ਤਦ ਤੋਂ ਕਾਂਗਰਸੀ ਅਕਾਲੀ ਸਾਰਿਆਂ ਨੂੰ ਫਿਕਰ ਪਿਆ ਹੋਇਆ ਕਿ ਹਾਂ ਸਾਡੇ ਮਾਮਲਿਆਂ ਦੀ ਜਾਂਚ ਹੋ ਰਹੀ ਹੈ। ਔਰ ਇਹ ਪਿਛਲੇ 8-9 ਮਹੀਨਿਆਂ ਤੋਂ ਇਹਨਾਂ ਦੀ ਜਾਂਚ ਚੱਲ ਰਹੀ ਸੀ। 25 ਨਵੰਬਰ 2022 ਨੂੰ ਪਹਿਲੀ ਵਾਰ ਓਪੀ ਸੋਨੀ ਨੂੰ ਤਲਬ ਕੀਤਾ ਗਿਆ, ਠੀਕ ਹੈ, ਸੋ ਇਹ ਕਰੀਬ 8 ਮਹੀਨੇ ਜਾਂਚ ਚੱਲੀ ਹੈ। ਉਹ ਤੋਂ ਬਾਅਦ 9 ਜੁਲਾਈ ਨੂੰ FIR ਦਰਜ ਹੁੰਦੀ ਹੈ ਤੇ ਉਸੇ ਦਿਨ ਗ੍ਰਿਫਤਾਰੀ ਪੈ ਜਾਂਦੀ ਹੈ। FIR ਤੋਂ ਤੁਰੰਤ ਬਾਅਦ ਉਹਨਾਂ ਨੂੰ ਘਰੋਂ ਗ੍ਰਿਫਤਾਰ ਕੀਤਾ ਜਾਂਦਾ ਓਪੀ ਸੋਨੀ ਨੂੰ। ਓਪੀ ਸੋਨੀ ਕਾਂਗਰਸ ਦਾ ਜੀ ਉਹ ਲੀਡਰ ਹੈ ਜਿਹੜਾ ਲਗਾਤਾਰ 5 ਵਾਰ MLA ਜਿੱਤ ਕੇ ਆਇਆ, 1997, 2002, 2007, 2012, 2017 ਤੇ ਇਸ ਵਾਰ ਹਾਕੇ ਆ ਰਿਹਾ। ਪਿਛਲੀ ਵਾਰ ਤਰਨ ਚੁੱਗ ਨੂੰ ਹਰਾਇਆ ਸੀ 20-21 ਹਜ਼ਾਰ ਵੋਟਾਂ ਦੇ ਫਰਕ ਨਾਲ, ਪਰ ਇਸ ਵਾਰ ਆਮ ਆਦਮੀ ਪਾਰਟੀ ਦੇ ਹਨੇਰੀ ਦੇ ਵਿੱਚ ਮਤਲਬ ਓਪੀ ਸੋਨੀ ਵੀ ਹਾਰ ਗਿਆ, ਮੇਅਰ ਤੋਂ MLA, MLA ਤੋਂ ਮੰਤਰੀ ਤੇ ਮੰਤਰੀ ਤੋਂ ਉਪ ਮੁੱਖ ਮੰਤਰੀ। 3 ਮਹੀਨੇ ਉਪ ਮੁੱਖ ਮੰਤਰੀ ਰਿਹਾ ਤੇ ਉਹ ਤੋਂ ਪਹਿਲਾਂ ਮੰਤਰੀ ਵੀ ਰਿਹਾ ਤੇ ਕਹਿੰਦੇ ਜੀ ਹਿੰਦੂ ਚਿਹਰਾ ਜੀ ਇਸ ਲਈ ਉਪ ਮੁੱਖ ਮੰਤਰੀ ਲਾਇਆ ਸੀ ਤੇ ਹੁਣ ਇੱਧਰ ਹਸ਼ਰ ਦੇਖ ਲਓ ਕਿ ਜਿਹੜਾ ਹਿਸਾਬ ਕਿਤਾਬ ਵਿਜੀਲੈਂਸ ਨੇ ਗਣਾਇਆ ਜੀ, ਉਹ ਕਹਿੰਦੇ ਜੀ ਦੱਸ ਦਿਓ ਕਿ ਮੁੰਡੇ ਦੇ ਨਾਂ ਤੇ ਕੋਠੀਆਂ ਕਿੱਥੋਂ ਆਈਆਂ, ਗੈਸਟ ਹਾਊਸ ਕਿੱਥੋਂ ਬਣੇ, ਹੈਨਾ ਫਾਰਮ ਹਾਊਸ ਕਿੱਥੋਂ ਬਣੇ, ਦੁਕਾਨਾਂ ਕਿੱਥੋਂ ਖਰੀਦੀਆਂ, ਇੰਨਾ ਕੁਛ ਹੈ ਜੀ, ਉਹਦਾ ਹਿਸਾਬ ਕਿਤਾਬ ਦੇ ਦਿਓ ਸਾਨੂੰ। ਸੋ ਦੂਸਰਾ ਉਹ ਕਹਿੰਦੇ ਕਿ ਭਾਈ ਆਹ ਕਿਵੇਂ ਹੁੰਦਾ ਕਿ ਇਹ ਸਾਨੂੰ ਹਿਸਾਬ ਸਮਝਾ ਦਿਓ। ਹੁਣ ਵਿਜੀਲੈਂਸ ਦਾ ਦਾਅਵਾ ਉਹ ਕਹਿੰਦੇ ਜੀ 1 ਅਪ੍ਰੈਲ 2016 ਤੋਂ ਲੈ ਕੇ 31 ਮਾਰਚ 2022 ਤੱਕ ਜਨਾਬ ਨੇ 4.5 ਕਰੋੜ ਰੁਪਈਆ ਕਮਾਇਆ ਜੀ, ਠੀਕ ਹੈ ਜੀ। ਓਪੀ ਸੋਨੀ ਦੀ ਆਮਦਨ, ਓਪੀ ਸੋਨੀ ਤੋਂ ਦੇ ਪਰਿਵਾਰ ਦੀ ਆਮਦਨ 2016 ਤੋਂ 2022 ਤੱਕ ਅਕਾਊਂਟਿੰਗ ਈਅਰ ਦੇ ਹਿਸਾਬ ਨਾਲ ਗਣਾਈ ਅਗਲਿਆਂ ਨੇ 1 ਅਪ੍ਰੈਲ 2016 ਤੋਂ 31 ਮਾਰਚ 2022 ਤੱਕ, ਕਹਿੰਦੇ ਜੀ 4.52 ਕਰੋੜ ਰੁਪਈਆ ਇਸੇ ਸਮਾਂ ਹੱਦ ਦੇ ਦੌਰਾਨ ਇਹਨਾਂ ਨੇ ਖਰਚ ਤੇ ਜੀ 12.5 ਕਰੋੜ, 12.48 ਕਰੋੜ ਰੁਪਇਆ ਖਰਚਤਾ ਜੀ। ਹੁਣ ਅਗਲੇ ਕਹਿੰਦੇ 8 ਕਰੋੜ ਦੱਸੋ ਜੀ ਕਿੱਥੋਂ ਆਇਆ ਇਹ, 7.96 ਕਰੋੜ ਰੁਪਏ ਦਾ ਹਿਸਾਬ ਕਿਤਾਬ, ਕਹਿੰਦੇ ਸਮਝ ਨੀ ਆ ਰਹੀ ਜੀ ਇਹ ਵੱਧ ਕਿੱਥੋਂ ਖਰਚਿਆ। ਸੋ ਆਮਦਨ ਤੋਂ ਵੱਧ ਜਾਇਦਾਦ ਵਾਲੇ ਮਾਮਲੇ ਚ ਘਿਰੇ ਓਪੀ ਸੋਨੀ ਦੀ ਗ੍ਰਿਫਤਾਰੀ ਹੋ ਗਈ। ਗ੍ਰਿਫਤਾਰੀ ਤੋਂ ਬਾਅਦ ਅਦਾਲਤ ਚ ਪੇਸ਼ ਕੀਤਾ, ਉਹਨਾਂ ਨੇ 2 ਦਿਨ ਦਾ ਪੁਲਿਸ ਰਿਮਾਂਡ ਮਿਲ ਗਿਆ, ਰਿਮਾਂਡ ਮਿਲਦਿਆਂ ਹੀ ਹਾਰਟ ਦੀ ਦਿੱਕਤ ਸ਼ੁਰੂ ਹੋ ਗਈ। ਇਹ ਬੜਾ ਕਮਾਲ ਹੈ, ਮਤਲਬ ਕਿ ਕਿਹੜਾ ਯੰਤਰ ਲੱਗਿਆ ਲੀਡਰਾਂ ਦੇ ਮਤਲਬ ਅੰਦਰ, ਮੈਨੂੰ ਸਮਝ ਨੀ ਆਉਂਦਾ ਕਿ ਗ੍ਰਿਫਤਾਰੀ ਤੋਂ ਬਾਅਦ ਇਹ ਦਰਦ ਤਕਲੀਫਾਂ ਸ਼ੁਰੂ ਹੁੰਦੀਆਂ, ਉਹ ਤੋਂ ਪਹਿਲਾਂ ਸਾਰਾ ਕੁਝ ਠੀਕ ਹੁੰਦਾ। ਸੋ ਉਹ ਜੀ ਫਿਰ ਦਾਖਲ ਹੋ ਗਏ, ਪ੍ਰਤਾਪ ਬਾਜਵਾ ਵੀ ਜਾ ਰਿਹਾ, ਬਿੱਟੂ ਵੀ ਜਾ ਰਿਹਾ, ਵੜਿੰਗ ਵੀ ਬਿਆਨ ਦੇ ਰਿਹਾ, ਬਦਲਾਖੋਰੀ ਸਾਰਿਆਂ ਨੂੰ ਚੇਤੇ ਆ ਗਈ ਕਿ ਉਹਨੇ ਬਦਲਾਖੋਰੀ ਹੈ ਜੀ। ਸੋ ਇਹ ਸਾਰੇ ਵਰਤਾਰੇ ਦੇ ਦਰਮਿਆਨ ਅਜੇ ਕਹਿੰਦੇ ਜੀ ਕੋਈ ਗੱਲ ਨੀ, ਅਜੇ ਸੈਨੀਟਾਈਜ਼ਰ ਵਾਲਾ ਮਸਲਾ ਵੀ ਖੜਾ, ਇੱਕ ਸੈਨੀਟਾਈਜ਼ਰ ਘਟਾਲਾ ਵੀ ਹੈ ਜੀ ਕਹਿੰਦੇ ਇਹਨਾਂ ਦਾ, ਠੀਕ ਹੈ। ਸੋ ਲੋਕ ਇਹ ਵੀ ਇੰਤਜ਼ਾਰ ਕਰ ਰਹੇ ਨੇ ਕਿ ਕੀ ਕੁਝ ਹੋਰ ਲੀਡਰਾਂ ਦੇ ਵੀ ਮਾਮਲੇ ਆਉਣਗੇ ਜੀ, ਜਿਹਨਾਂ ਦੇ ਸ਼ੁਰੂ ਚ ਰੌਲਾ ਪਾਏ ਸੀ, ਜਾਂ ਇਹ ਕੋਈ ਚਿੰਨਿਤ ਕਰਕੇ ਤੁਸੀਂ ਕਾਰਵਾਈ ਕਰ ਰਹੇ ਹੋ ਕਿ ਹਾਂ ਇਸ ਵਰਗ ਤੇ ਕਰਨੀ ਆ, ਇਸ ਫਿਰਕੇ ਤੇ ਕਰਨੀ ਆ, ਇਸ ਧਰਮ ਤੇ ਕਰਨੀ ਆ, ਇਸ ਜਾਤ ਤੇ ਕਰਨੀ ਹੈ, ਜਾਂ ਇਹੋ ਜਿਹੇ ਬੰਦਿਆਂ ਤੇ ਕਰਨੀ ਹੈ ਕਿ ਕੋਈ ਇਹ ਨਿਸ਼ਾਨਦੇਹੀ ਵੀ ਕੀਤੀ ਹੋਈ ਆ, ਜਾਂ ਕੁਝ ਲੀਡਰ ਅਕਾਲੀਆਂ ਦੇ ਕਾਂਗਰਸੀਆਂ ਦੇ ਕਹਿੰਦੇ ਦਿੱਲੀ ਜਾ ਕੇ ਮੱਥੇ ਟੇਕਿਆ ਕਿ ਉਹ ਚ ਵੀ ਕੋਈ ਸੱਚਾਈ ਆ ਕਿ ਤਾਂ ਉਹ ਬਚ ਰਹੇ ਨੇ, ਉਹਦੀ ਚਮੜੀ ਤਾਂ ਬਚ ਰਹੀ ਹੈ। ਸੋ ਇਹ ਕਈ ਪਹਿਲੂ ਨੇ ਜੀ ਜਿਹੜੇ ਪੰਜਾਬ ਦੀ ਸਫ਼ਾ ਚ ਘੁੰਮ ਰਹੇ ਨੇ। ਫਿਲਹਾਲ ਥੋੜਾ ਜਿਹਾ ਇਹਨਾਂ ਮਾਮਲਿਆਂ ਤੋਂ ਧਿਆਨ ਆਮੀ ਕਾਰਨ ਲੋਕਾਂ ਦਾ ਹਟਿਆ, ਕਿਉਂਕਿ ਆਪੋ ਤਾਪੀ ਮਚੀ ਹੋਈ ਆ ਪੰਜਾਬ ਚ। ਜੀ ਜੀ ਜੀ।